ਤੇ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਔਰ ਲਗਾਤਾਰ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ ਮਨਦੀਪ ਕੌਰ ਕੁੜੀ ਜੋ ਕਿ ਕਸ਼ਮੀਰ ਦੇ ਵਿੱਚ ਇਸ ਟਾਈਮ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਜੁੜੇ ਸੀਗੇ। ਹੁਣ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮੁਤਲਕ ਤੁਸੀਂ ਕੀ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ। ਲੈਂਦੇ ਹਾਂ ਤੁਹਾਡੀ ਕਾਲਸ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੀ ਕਹਿਣਾ ਚਾਹੋਗੇ? ਹਾਂਜੀ, ਛੋਟੇ ਭਾਈ ਹਰਕੀਰਤ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੱਖਣ ਸਿੰਘ ਜੂਕੇ ਤੋਂ ਬੋਲਦਾ ਜੀ। ਸਤਿ ਸ਼੍ਰੀ ਅਕਾਲ ਮੱਖਣ ਸਿੰਘ ਜੀ, ਕੀ ਕਹਿਣਾ ਚਾਹੋਗੇ? ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਬੱਚੀ ਸਾਡੀ ਜੋ ਹੈ ਨਾ ਜੀ, ਵੀ ਸਿਆਣਿਆਂ ਦੇ ਅਸਾਂ ਪੜ੍ਹਦੇ ਰਹਿ ਸੁਣਦੇ ਰਹਿ ਕਿ ਜਿਹਨਾਂ ਆਲੇ ਨੇ ਤੇ ਬਿਜਲੀਆਂ ਡਿੱਗਦੀਆਂ ਰਹਿਣ ਜੀ ਜੀ, ਤਵਾ ਰੀਖ ਚ ਉਹਨਾਂ ਦਾ ਨਾਂ ਲਿਖ ਹੁੰਦਾ, ਇਹ ਸਾਡੀ ਬੱਚੀ ਦਾ ਤਵਾ ਰੀਖ ਚ ਨਾਂ ਲਿਖੋ। ਜੀ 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 ਜੀ, ਕੋਈ ਡਰਨ ਦੀ ਲੋੜ ਨੀ, ਜਿੱਦਾਂ ਕਹਿੰਦੇ ਹੁੰਦੇ ਸਾਰੀ ਕੌਮ ਇਹਦੇ ਇਸ ਟਾਈਮ ਪਿੱਛੇ ਹੋ ਚੁੱਕੀ ਆ। ਜਿੱਦਾਂ ਹੁਣ ਤੁਸੀਂ ਸਿਰਸੇ ਬਾਰੇ ਸਾਰਾ ਮੈਂ ਸੁਣ ਲਿਆ ਆ, ਮੈਂ ਸਿਰਫ ਚਾਰ ਲੈਣਾ ਕਿ ਪੂਰੀ ਕਵਿਤਾ 3 ਮਿੰਟ ਦੀ ਆ, ਜ਼ਰੂਰ ਸੁਣ ਲਿਓ। ਇਸ ਬੱਚੀ ਦੇ ਨਾਂ ਤੇ ਮੈਂ ਕਹਿਣੀ ਆ ਜੀ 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 ਮੱਖਣ ਸਿੰਘ ਜੀ। ਉਹ ਦੇਖੋ, ਉਹ ਆਨੰਦਪੁਰ ਦੀ ਧਰਤੀ ਆ, ਉਹ ਕਹਿੰਦੇ ਜੀ ਆਨੰਦਪੁਰ ਦੀ ਇਹ ਧਰਤੀ ਏ, ਇੱਕ ਪਿਆਰ ਦੀ ਦੁਨੀਆ ਏ, ਤੂੰ ਨੀ ਉਸ ਜੋਗੀ ਪਾਤਸ਼ਾਹ ਦਿਲਦਾਰ ਦੀ ਦੁਨੀਆ ਏ ਤੂੰ। ਜੀ ਜੀ, ਬਿਜਲੀਆਂ ਦੇ ਨਾਲ ਵੀ ਜੋ ਮੁਸਕਰਾਉਂਦਾ ਸੀ ਰਿਹਾ, ਮੌਤ ਦੀਆਂ ਮਹਿਫਲਾਂ ਵਿੱਚ ਗੀਤ ਗਾਉਂਦਾ ਸੀ ਰਿਹਾ, ਉਹ ਬੱਚੀ ਦੇ ਨਾਂ ਤੇ ਆ ਇਹ। ਜੀ ਜੀ ਜੀ, ਯਾਦ ਉਹ ਖੇਡਾਂ ਨੇ ਤੈਨੂੰ ਉਸ ਦੀਵਾਨੇ ਦੀਆਂ, ਉਹ ਖੁੱਲੀਆਂ ਜਿਸ ਦੀਆਂ ਸਰਾਹੀਆਂ ਉਸਦੇ ਮੈਖਾਨੇ ਦੀਆਂ, ਸੁੱਤੀ ਜਵਾਨੀ ਨੂੰ ਜਦੋਂ ਇੱਥੇ ਜਗਾਇਆ ਗਿਆ ਸੀ, ਗੈਰਤ ਦੀ ਬੁਝਦੀ ਲਾੜ ਤੋਂ ਭਾਂਬੜ ਮਚਾਇਆ ਗਿਆ ਸੀ, ਜੀ ਜੀ, ਜ਼ਿੰਦਗੀ ਨੂੰ ਮੌਤ ਦਾ ਨਗਮਾ ਸੁਣਾਇਆ ਗਿਆ ਸੀ, ਨਿਸ਼ਕ ਨੂੰ ਤਲਵਾਰ ਤੇ ਤੁਰਨਾ ਸਿਖਾਇਆ ਗਿਆ ਸੀ। ਜੀ, ਯਾਦ ਨੇ ਤੈਨੂੰ, ਯਾਦ ਨੇ ਖੇਡਾਂ, ਉਹ ਤੈਨੂੰ ਉਸ ਦੀਵਾਨੇ ਦੀਆਂ, ਖੁੱਲੀਆਂ ਜਿਸ ਦੀਆਂ ਸਰਾਹੀਆਂ ਉਸਦੇ ਮਖਾਨੇ ਦੀਆਂ, ਯਾਦ ਹੈ ਤੈਨੂੰ ਕਹਾਣੀ ਜ਼ੁਲਮ ਤੇ ਤੂਫਾਨ ਦੀ, ਪੜ੍ਹੀ ਲਿਖੀ ਕੁੜੀ ਉਹ ਜ਼ਰੂਰ ਜੇ ਸੁਣਦੀ ਉਹ ਸਮਝੂਗੀ ਇਸ ਕਵਿਤਾ ਨੂੰ। ਜੀ ਜੀ ਜੀ, ਨੀ ਤੇਗ ਬਣ ਨੱਚੀ ਜਦੋਂ ਤਕਦੀਰ ਹਿੰਦੁਸਤਾਨ ਦੀ। ਜੀ ਜੀ, ਥੋੜੀਆਂ ਲਾਈਨਾਂ ਜ਼ਰੂਰ ਪੂਰੀਆਂ ਹੋਲਣ ਦਿਓ ਕਿ ਲੱਥਾ ਸੀ ਤੇਰੀ ਗੋਦ ਵਿੱਚ ਇੱਕ ਆਸ਼ਕਾਂ ਦਾ ਕਾਰਵਾਂ, ਬਿਜਲੀਆਂ ਆਈਆਂ ਸੀ ਫੂਕਣ ਪੰਛੀਆਂ ਦਾ ਆਲਣਾ। ਜੀ ਜੀ, ਕਾਫਲਾ ਸਲਾਰ ਦੀਓਂ ਪ੍ਰੀਤ ਜਮਾਈ ਗਈ, ਉਹ ਸਿਦਕ ਦੇ ਹਰ ਫੁੱਲ ਤੇ ਸੀ ਅੱਗ ਵਰਸਾਈ ਗਈ, ਖੂਨ ਡੁੱਲਦਾ ਵੇਖ ਕੇ ਆਕਾਸ਼ ਹੋਇਆ ਦੰਗ ਸੀ, ਉਹ ਡੁੱਬਦੇ ਸੂਰਜ ਦੀ ਲਾਲੀ ਵਾਂਗ ਤੇਰਾ ਰੰਗ ਸੀ। ਜੋ ਇੱਥੇ ਇਸ ਟਾਈਮ ਸਾਡੀ ਬੱਚੀ ਤੇ ਹੋ ਰਿਹਾ, ਫਿਰ ਵੀ ਉਹ ਜਿੱਦਾਂ ਕਹਿੰਦੇ ਕਾਇਮ ਹੈ ਸਾਡੀ ਬੱਚੀ। ਜੀ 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 ਜੀ, ਬਿਲਕੁਲ ਮੱਖਣ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਹਿਯੋਗ ਦਿੱਤਾ ਸਾਡੇ ਨਾਲ। ਹੋਰ ਵੀ ਕਾਲਰ ਜੁੜ ਰਹੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਹਰਪ੍ਰੀਤ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਹਰਭਜਨ ਸਿੰਘ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਜੀ। ਪਹਿਲਾਂ ਗੱਲ ਤਾਂ ਇਹ ਨਿਊਜ਼ ਸੁਣ ਕੇ ਨਾ ਕਾਫੀ ਤਕਲੀਫ ਹੋ ਰਹੀ ਹੈ। ਜੀ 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 ਜੀ, ਮਤਲਬ ਆਪਣੇ ਮੁਲਕ 'ਚ ਤੁਸੀਂ ਸੇਫ ਨਹੀਂ ਗਏ। ਜੀ ਜੀ, ਆਪਣੇ ਮੁਲਕ ਵਿੱਚ ਬਾਹਰਲੇ ਮੁਲਕ 'ਚ ਤਾਂ ਮੰਨਿਆ ਕਿ ਅਸੀਂ ਜਾ ਨਹੀਂ ਸਕਦੇ, ਸਾਡੀ ਮਜਬੂਰੀ ਆ। ਯਾਦ ਹੋਏਗਾ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮੈਂ ਮੁੱਦਾ ਚੁੱਕਿਆ ਸੀਗਾ ਔਰ ਕਿਹਾ ਸੀਗਾ ਘੱਟ ਗਿਣਤੀਆਂ ਉੱਥੇ ਸੇਫ ਨਹੀਂ ਹੈਗੀ, ਹੁਣ ਐਕਸਪੋਜ਼ ਹੋਣਾ ਸ਼ੁਰੂ ਹੋ ਗਿਆ। ਤੁਸੀਂ ਵੇਖੋ, ਆਪਣੇ ਆਪ ਹੀ ਹੁਣ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ। ਜਿਹਨਾਂ ਫਿਰ ਮੀਡੀਆ ਦਾ ਬਹੁਤ ਅਸਰ ਪੈ ਰਿਹਾ ਹੈਗਾ, ਜੀ ਜੀ, ਜਿਹਨੂੰ ਜਿਹੜਾ ਵੀ ਲਤਾੜਿਆ ਸਮਾਜ ਆ ਉਹਦੀ ਉਹਦੀ ਪ੍ਰੋਟੈਕਸ਼ਨ ਵਾਸਤੇ ਆਉਣਾ, ਇਹ ਮੀਡੀਆ ਦਾ ਬਹੁਤ ਅਖਲਾਕੀ ਫਰਜ਼ ਆ। ਔਰ ਉਹ ਮੀਡੀਆ ਹਮੇਸ਼ਾ ਹੀ ਮਤਲਬ ਲੋਕਾਂ ਦੇ ਦਿਲਾਂ 'ਚ ਬਚ ਜਾਏਗਾ, ਉਹ ਰਿਪੋਰਟਰ ਹਮੇਸ਼ਾ ਹੀ ਮਤਲਬ ਉਹਨਾਂ ਦੇ ਹਾਊਸ ਨੇਮ ਬਣ ਜਾਣਗੇ ਜਿਹੜੇ ਰਿਪੋਰਟਰ ਇਨਸਾਨੀਅਤ ਦੀ ਖਾਤਰ ਬੋਲਦੇ ਨੇ। ਹਾਂਜੀ, ਤੁਸੀਂ ਕਿਹਾ ਹਰਕੀ ਸਿੰਘ, ਇਟਸ ਵੈਰੀ ਪੇਨਫੁਲ ਹੈ ਨਾ, ਆਪਣੇ ਮੁਲਕ 'ਚ ਇਸ ਤਰ੍ਹਾਂ ਹੋਵੇ, ਪਰ ਜਿਹੜੀ ਇੰਡੀਅਨ ਗੌਰਮੈਂਟ ਹੈ ਇਹ ਉਹਦਾ ਫਰਜ਼ ਬਣਦਾ ਹਰ ਤਰ੍ਹਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ। ਇਹ ਤਾਂ ਇੱਕ ਫੈਮਿਲੀ, ਪਤਾ ਨਹੀਂ ਹੋਰ ਇਹੋ ਜਿਹੀਆਂ ਕਿੰਨੀਆਂ ਹਜ਼ਾਰਾਂ ਫੈਮਿਲੀਆਂ ਹੋ ਸਕਦੀਆਂ ਜਿਹੜੀਆਂ ਆਈਸੋਲੇਟਡ ਹੋ ਸਕਦੀਆਂ, ਆਈਸੋਲੇਟਡ ਇਲਾਕਿਆਂ 'ਚ ਹੋ ਸਕਦੀਆਂ, ਜਿੱਥੇ ਹਰ ਥਾਂ ਤੁਸੀਂ ਪੁਲਿਸ ਅਫਸਰ ਨਹੀਂ ਲਾ ਸਕਦੇ। ਠੀਕ ਹੈ, ਇਹ ਤਾਂ ਪਹਿਲੀ ਗੱਲ ਤਾਂ ਜਿਹੜਾ ਜਿਹੜਾ ਉੱਥੇ ਚਾਂਸਲਰ ਆ ਉਹ ਹੁਣ ਡਿਸਮਿਸ ਹੋਣਾ ਚਾਹੀਦਾ ਸੀਗਾ, ਉਹਨੂੰ ਵਾਰਨਿੰਗ ਦਿੱਤੀ ਜਾਵੇ ਕਿ ਅਗਰ ਤੇਰੇ ਮਤਲਬ ਕਾਲਜ ਦੇ ਵਿੱਚ ਇਹੋ ਜਿਹਾ ਪ੍ਰੋਪੋਗੰਡਾ ਹੁੰਦਾ ਤੇ ਅਸੀਂ ਇਹਨੂੰ ਬੰਦ ਕਰ ਦਾਂਗੇ। ਔਰ ਬੰਦ ਹੋਣੀ ਚਾਹੀਦੀ ਜਿੱਥੇ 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 ਜਿਸ ਜਗ੍ਹਾ ਤੇ, ਜਿਸ ਮਦਰਸਿਆਂ ਦੇ ਵਿੱਚ, ਜਿਹਨਾਂ ਯੂਨੀਵਰਸਿਟੀਆਂ ਦੇ ਵਿੱਚ ਨਫ਼ਰਤ ਫੈਲਾਈ ਜਾਵੇ ਉਹਨਾਂ ਨੂੰ ਬੰਦ ਕਰਨਾ ਠੀਕ ਆ, ਭਾਵੇਂ ਕੋਈ ਕਿਉਂ ਨਾ ਹੋਵੇ।
यू नो इट्स नॉट एक्सेप्टेबल अपने मुल्क दे विच थोड़ा धर्म सेफ नहीं गा यू नो अपने मुल्क दे विच थोड़े बच्चे सेफ नहीं गे ते फिर सेफ ते हो सकदे आ बिल्कुल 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 बहुत बहुत धन्यवाद जी करेक्ट हरभजन सिंह जी और भी कॉलर जुड़ रहे ने उन्होंने भी कॉल्स ले रही बिल्कुल सर थैंक यू जी जी थैंक यू वेरी मच हरभजन सिंह जी ते इथे गल यही बनती है मैं इस गल तो बिल्कुल सहमत हैगा कि जिस मुल्क दे विच असीं जन्मे आ जिस मुल्क दे विच असीं वड्डे होए आ असीं उत्थे अपनी पढ़ाई कीती और उत्थे ਸਾਨੂੰ ਖੁੱਲ੍ਹ ਕੇ ਆਜ਼ਾਦੀ ਹੈਗੀ ਹੈ ਪ੍ਰੈਕਟਿਸ ਕਰਨ ਦੀ ਅਤੇ ਲੇਕਿਨ ਉੱਥੇ ਫਿਰ ਕਿਉਂ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਇਸਲਾਮ ਕਬੂਲ ਕਰੋ ਮਨਦੀਪ ਕੌਰ ਵਰਗੀਆਂ ਕਈ ਹੋਰ ਭੈਣਾਂ ਹੋਣਗੀਆਂ ਕਈ ਹੋਰ ਧੀਆਂ ਹੋਣਗੀਆਂ ਜਿਨ੍ਹਾਂ ਨੂੰ ਜ਼ਬਰਨ ਕਿਹਾ ਜਾ ਰਿਹਾ ਲੇਕਿਨ ਮੈਂ ਇਹ ਸੁਣ ਕੇ ਹੈਰਾਨ ਵੀ ਹੋਇਆ ਪਿਛਲੇ 15 ਸਾਲ ਤੋਂ ਅਸੀਂ ਰਿਪੋਰਟ ਕੱਢੀ ਹੈ 15 ਸਾਲ ਦੇ ਵਿੱਚ ਕਈ ਸਾਡੀ ਜਿਹੜੀ ਭੈਣਾਂ ਹਨ ਉਹਨਾਂ ਨੇ ਉਹਨਾਂ ਨੂੰ ਇਸਲਾਮ ਕਬੂਲ ਜਿਹੜਾ ਕਰਵਾਇਆ ਗਿਆ ਜਾਂ ਫਿਰ ਉਹਨਾਂ ਨੇ ਇਸਲਾਮ ਕਬੂਲ ਆਪਣੀ ਮਰਜ਼ੀ ਨਾਲ ਕੀਤਾ ਔਰ ਉਹ ਜਿਹੜੇ ਉਹਨਾਂ ਦੇ ਵਿਆਹ ਵੀ ਹੋਏ ਹਨ ਉਹਨਾਂ ਦਾ ਨਿਕਾਹ ਵੀ ਹੋਇਆ ਔਰ ਅੱਜ ਉਹਨਾਂ ਦੇ ਜਿਹੜੇ ਅੱਗੇ ਦੀ ਜਿਹੜੀ ਵੰਸ਼ ਚੱਲ ਰਿਹਾ ਉਹ ਹੁਣ ਤੁਹਾਨੂੰ ਪਤਾ ਇਸਲਾਮਿਕ ਹੀ ਹੋਏਗਾ ਲੇਕਿਨ ਗੱਲ ਮਸਲਾ ਇਸ ਗੱਲ ਦਾ ਬਣਦਾ ਕਿ ਕਸ਼ਮੀਰ ਦੇ ਵਿੱਚ ਪਹਿਲੇ ਹੀ ਹਾਲਾਤ ਇੰਨੇ ਨਹੀਂ ਠੀਕ ਹੈਗੇ ਔਰ ਅਸੀਂ ਹਮੇਸ਼ਾ ਕਹਿੰਦੇ ਸੀਗੇ ਕਿ ਉੱਥੇ ਸਿੱਖ ਭਾਈਚਾਰੇ ਦੇ ਨਾਲ ਧੱਕਾ ਹੋ ਰਿਹਾ ਲੇਕਿਨ ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਗੱਲਾਂ ਜਿਹੜੀਆਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਕਾਲਰਸ ਮੈਨੂੰ ਲਗਾਤਾਰ ਕਾਲ ਕਰ ਰਹੇ ਨੇ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕਿੱਥੋਂ ਬੋਲ ਰਹੇ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਜਸਪਾਲ ਸਿੰਘ ਬੋਲਦਾ ਲੰਡਨ ਤੋਂ ਜੀ ਜਸਪਾਲ ਸਿੰਘ ਜੀ ਕੀ ਕਹਿਣਾ ਚਾਹੋਗੇ ਇਹ ਜਿਹੜਾ ਵਾਕਿਆ ਹੋਇਆ ਬਹੁਤ ਦੁਖਦਾਈ ਹੈ ਜੀ ਮਗਰ ਇਸ ਦਾ ਜਿਹੜਾ ਨਾ ਉਹ ਸ਼ਾਰਟ ਟਰਮ ਸੋਲੂਸ਼ਨ ਜਿਹੜਾ ਨਾ ਉਹ ਨਹੀਂ ਮਿਲ ਸਕਦਾ ਮੇਰੇ ਖਿਆਲ ਦੇ ਵਿੱਚ ਇਹਦਾ ਇਹਦਾ ਰਿਜ਼ਲਟ ਇਹ ਹੋ ਇਹਦਾ ਜਿਹੜਾ ਨਾ ਜਿਹੜਾ ਐਕਸ਼ਨ ਇਹ ਲੈ ਸਕਦੇ ਆ ਕਿ ਜਿਹੜੀ ਇੰਡੀਅਨ ਗੌਰਮੈਂਟਸ ਨੇ ਤੁਸੀਂ ਮੇਰੀ ਗੱਲ ਸੁਣ ਪੂਰੀ ਸਮਝਣਾ ਇੰਡੀਅਨ ਗੌਰਮੈਂਟ ਨੇ ਪਹਿਲੇ ਬਹੁਤ ਗਲਤੀਆਂ ਕੀਤੀਆਂ ਆ ਹੁਣ ਇਹਦਾ ਇਹਦੇ ਵਿੱਚ ਇਹ ਹੋ ਸਕਦਾ ਕਿ ਜਿਹੜੀ ਧਾਰਾ ਹੈਗੀ ਕਿ ਨਹੀਂ ਉਹਦੀ ਕੌਨਸਟੀਟਿਊਸ਼ਨ ਚੇਂਜ ਲਿਆ ਕਰਕੇ ਉਹ ਤੋੜੀ ਜਾਵੇ ਉਹ ਉੱਥੇ ਜਿਹੜੀ ਕੰਸਨਟ੍ਰੇਸ਼ਨ ਹੈਗੀ ਆ ਮੁਸਲਿਮਸ ਦੀ ਉਸ ਨੂੰ ਡਾਇਲੂਟ ਕੀਤਾ ਜਾਵੇ ਇੱਧਰਲੇ ਬੰਦਿਆਂ ਨੂੰ ਇਨਸੈਂਟਿਵ ਦੇ ਕੇ ਉੱਥੇ ਵਸਾਉਣ ਦੀ ਕੋਸ਼ਿਸ਼ ਕੀਤੀ ਜਾਵੇ ਦੈਟ ਇਜ਼ ਦੀ ਲੌਂਗ ਟਰਮ ਸੋਲੂਸ਼ਨ ਹੋਰ ਮਿਲਟਰੀ ਕੁਛ ਨਹੀਂ ਕਰ ਸਕਦੀ ਉੱਥੇ ਦੇ ਲੋਕ ਜਿਹੜੇ ਆ ਉਹ ਯਾਨੀ ਕਿ ਟੋਟਲੀ ਮੁਸਲਿਮ ਹੈਗੇ ਆ ਐਂਡ ਉਹਨਾਂ ਦੀ ਮੋਨੋਪੋਲੀ ਆ ਉਹ ਕਿਸੇ ਟਾਈਮ ਤੇ ਤੁਹਾਡੇ ਅਟੈਕ ਕਰ ਸਕਦੇ ਆ ਕਰੈਕਟ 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 ਜਿਹੜੀ ਓਨਲੀ ਓਨਲੀ ਸੋਲੂਸ਼ਨ ਇਸ ਦੀ ਕੰਸੈਂਟ੍ਰੇਸ਼ਨ ਜਿਹੜੀ ਆ ਉਹਨਾਂ ਦੀ ਡਾਇਲੂਟ ਕੀਤੀ ਜਾਵੇ ਐਂਡ ਦੈਟਸ ਦੈਟ ਸ਼ੁਡ ਬੀ ਡਨ ਬਾਈ ਗਵਰਨਮੈਂਟ ਬਿਲਕੁਲ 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 ਗਵਰਨਮੈਂਟ ਨੂੰ ਕਿਤੇ ਨਾ ਕਿਤੇ ਉਹ ਲਾਅ ਇੰਪਲੀਮੈਂਟ ਕਰਨੇ ਚਾਹੀਦੇ ਨੇ ਤਾਂ ਕਿ ਉਹ ਕਹਿੰਦੇ ਨੇ ਕਿ ਦੇਰ ਸੇ ਆਇਆ ਦਰੁਸਤ ਆਇਆ ਪਹਿਲੇ ਗਲਤੀਆਂ ਕਰ ਚੁੱਕੇ ਆ ਹਾਲੇ ਵੀ ਨੋਟ ਟੂ ਲੇਟ ਦੇ ਸ਼ੁਡ ਇਹ ਜਿਹੜੀ ਧਾਰਾ ਹੈਗੀ ਉਹ ਤੋੜ ਕੇ ਲੋਕਾਂ ਨੂੰ ਮਤਲਬ ਇੱਧਰ ਜਿਹੜੇ ਜਿਹੜੇ ਸਾਊਥ ਦੇ ਮਿਡਲ ਯੂਪੀ ਦੇ ਹੋਰ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਦੇ ਸ਼ੁਡ ਗਿਵ ਦੈਮ ਕੰਸਟੈਂਟ ਉਹਨਾਂ ਨੂੰ ਇਨਸੈਂਟਿਵ ਦੇ ਕੇ ਕਹਿਣ ਤੋਂ ਉੱਥੇ ਜਾਓ ਰਹੋ ਜੀ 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 ਲੋੜ ਹੈਗੀ ਹੈ ਕਿ ਜਿਹੜੇ ਪ੍ਰੈਕਟਿਸ ਅਸੀਂ ਕਰਦੇ ਹਾਂ ਔਰ ਸਭ ਤੋਂ ਵੱਡੀ ਗੱਲ ਕਿ ਜਦ ਅਸੀਂ ਪ੍ਰੈਕਟਿਸ ਇੱਥੇ ਕਰਦੇ ਹਾਂ ਤਾਂ ਸਾਨੂੰ ਕਿਸੇ ਨੇ ਅੱਜ ਤੱਕ ਨਹੀਂ ਕਿਹਾ ਕਿ ਤੁਸੀਂ ਇਹ ਧਰਮ ਕਬੂਲ ਕਰੋ ਲੇਕਿਨ ਬਹੁਤ ਸੁਣ ਕੇ ਦੁੱਖ ਹੁੰਦਾ ਕਿ ਜਦ ਭਾਰਤ ਵਰਗੇ ਦੇਸ਼ ਦੇ ਵਿੱਚ ਉਸ ਮੁਲਕ ਦੇ ਵਿੱਚ ਕਿਹਾ ਜਾਏ ਕਿ ਤੁਸੀਂ ਆਪਣਾ ਧਰਮ ਪਰਿਵਰਤਨ ਉਹਦੇ ਵਿੱਚ ਚੀਜ਼ ਹੈਗੀ ਕਿ ਉੱਥੇ ਮੋਨੋਪੋਲੀ ਆ ਔਰ ਇਹ ਉਹ ਬੰਦੇ ਜਿਹੜੇ ਹੈਗੇ ਆ ਪੜ੍ਹੇ ਲਿਖੇ ਨੇ ਹੈ ਕਿ ਦੇ ਆਰ ਇਲਿਟਰੇਟ ਪੀਪਲ ਜੀ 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 ਉਹਨਾਂ ਨੂੰ ਜਿਹੜਾ ਨਾ ਧਰਮ ਦੇ ਨਾਂ ਦੇ ਉੱਤੇ ਉਹ ਕਹਿੰਦੇ ਇਸਲਾਮ ਖਤਰੇ ਚ ਉਹ ਕਹਿ ਧਰਮ ਦੇ ਨਾਂ ਦੇ ਉੱਤੇ ਉਹ ਕੁਛ ਕਰ ਸਕਦੇ ਆ ਕਰੈਕਟ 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 ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਆਪਣੀ ਗੱਲ ਰੱਖੀ ਤੁਸੀਂ ਵੀ ਮੈਨੂੰ ਕਾਲ ਕਰ ਸਕਦੇ ਹੋ ਹੇਠ ਲਿਖੇ ਨੰਬਰ ਦੇ ਉੱਤੇ ਔਰ ਤੁਸੀਂ ਵੀ ਮੇਰੇ ਨਾਲ ਰਾਬਤਾ ਕਾਇਮ ਕਰਕੇ ਆਪਣੇ ਵਿਚਾਰ ਇਸ ਮੁਤਲਕ ਸਾਂਝੇ ਕਰ ਸਕਦੇ ਹੋ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਉਸ ਪਰਿਵਾਰ ਨੂੰ ਸੇਵ ਕੀਤਾ ਜਾਏ ਜਿਸ ਪਰਿਵਾਰ ਦੀ ਸਟੋਰੀ ਮੀਡੀਆ ਦੇ ਸਾਹਮਣੇ ਆਈ ਔਰ ਅਸੀਂ ਵੀ ਉਹਨਾਂ ਨੂੰ ਲੈ ਕੇ ਆਏ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਹਰ ਜਿਹੜੀ ਹੈਲਪ ਹੈ ਉਹ ਹੋ ਸਕੇ ਸਾਡੀ ਤਰਫੋਂ ਵੀ ਔਰ ਜੋ ਕਿ ਤੁਸੀਂ ਵੀ ਕੁਛ ਕਰਨਾ ਚਾਹੁੰਦੇ ਹੋ ਤਾਂ info@justbroadcasting.com ਦੇ ਉੱਤੇ ਹਰਕੀਰਤ ਹੈ justbroadcasting.com ਦੇ ਉੱਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ ਔਰ ਆਪਣੇ ਵਿਚਾਰ ਇੱਥੇ ਵੀ ਮੇਰੇ ਨਾਲ ਸਾਂਝਾ ਕਰ ਸਕਦੇ ਹੋ ਫਿਲਹਾਲ ਮੈਂ ਇੱਕ ਬ੍ਰੇਕ ਲਈ ਰੁਕ ਰਿਹਾ ਲੇਕਿਨ ਮੈਂ ਵੇਖ ਪਾ ਰਿਹਾ ਤੁਸੀਂ ਮੈਨੂੰ ਕਾਲ ਕਰ ਰਹੇ ਹੋ ਲਵਾਂਗਾ ਤੁਹਾਡੀ ਕਾਲਸ ਇਸ ਬ੍ਰੇਕ ਤੋਂ ਉਸ ਪਾਰ